तरिय गोर विचार। वाहिगुरु साहिब जी गौड़ी महला पंजवा, राख लिया गुरपुरे आप, मनमुख को लागो संताप। राख लिया गुरपुरे आप, मनमुख को लागो संताप। गुरु गुरु जप मीत हमारे, मुख उजल होवे दरबार। रहाओ गुर के चरण हृदय बसाए, दुख दुश्मन तेरी हतै बलाए। गुर का शब्द तेरा संग सहाय, दयाल पै सगले जी पाई। गुरपुरे जब कृपा करी, भनत नानक मेरी पूरी परी। गुरपुरे जब कृपा करी, भनत नानक मेरी पूरी परी। वाहिगुरु जी का खालसा, वाहिगुरु जी की फतेह। वाहिगुरु साहिब जी, कुंभे बद्दा जल रहे, जल बिन कुंभ ना हो। ज्ञान का बद्दा मन रहे, गुर बिन ज्ञान ना हो। ज्ञान का बद्दा मन रहे, गुर बिन ज्ञान न हो। परम पवित्र गुरुदेव तन सतगुरु श्री गुरु ग्रंथ साहिब जी दे मुबारक गोद विच बैठ परमेश्वर दे बख्शिश कीते हुए मनुखा जीवन नूं गुरबाणी गुरु दे ज्ञान द्वारा सवारन दा, ज्ञान मार्ग ते लाउण दा जतन कर रहे सतसंगी जन, आओ अज दे इस मुबारक गुरशब्द दी विचार दे नाल आपां सारे अपनी अपनी सुरत दी सांझ पाउंदे आं। बड़े अदब सत्कार दे नाल अपने गुरदेव जी वल्लों बख्शिश कीती हुई गुरु फतेह नाल सांझ पाईए। वाहिगुरु जी का खालसा, वाहिगुरु जी की फतेह। सतनाम वाहिगुरु साहिब जी गौड़ी महला पंजवा। गुरु गुरु जप मीत हमारे,
मुख उजल होवै दरबारे रहाउ। धर्म दी दुनिया विच गुरु दा ज्ञान साढ़े लिए मार्ग दा सबब भी बनदा है, सानू मंजिल ते पहुंचन दा भेद भी दसदा है, साढ़े अंदरों निराशा भी दूर करदा है, साढ़े अंदर उत्साह ते जज्बा भी भरदा। गुरु दा ज्ञान जग्यासू लई बहुपक्षी ताकत बहुपक्षी अगवाई दा स्रोत ते सोमा। कल जो शब्द आपां विचार कीता उस मुबारक शब्द दे अखीर दे अंदर जेड़े बोल गुरदेव पिता जी ने साड़ी चेतना दा हिस्सा बनाए, कहो नानक गुरपूरा पाया ताते बहुर न व्यापै माया। पूरा गुरु पाउण तो बाद अवस्था कितना दी बन जाती, जिन्हां दी जिंदगी च गुरु आ गया उन्हां दी अवस्था कितना दी हो गई। मालक कहिंदे भलिओ जदों जिंदगी च गुरु आ जाए फिर माया व्यापदी नहीं, माया दा प्रभाव पैंदा नहीं, माया दे प्रभाव थल्लेओ जग्यासु आउंदा नहीं। उहदे सामने भावें जिन्नी मर्जी जिन्ने मर्जी प्रकार दी माया दे अंबार क्यों ना ला दित्ते जाण, जिन्हां दे अंदर गुरु ज्ञान दा टिकाणा नहीं बणिया, जिन्हां दीआं सुरतां गुरु शब्द दे नाल अड़े रंगियां नहीं गईआं, जिन्हां दे अंदर शब्द गुरु दे तप तेज दा जलवा नहीं उगड़िया, भागां वाले ओह निक्के निक्के माया दे प्रभाव हेठां आ के जिंदगी नूं खज्जल खुआर वाले पासे पा लैंदे। हुण जिन्हां दे अंदर इस तरह दी चेतना पैदा हो जाती, जिन्हां दे कोल इह ज्ञान आ जांदा है, जिहड़े गुरु दे ज्ञान दी ताकत नूं पहचान जांदे ने, जिन्हां दीआं सुरतां गुरु शब्द दे प्रभाव थल्ले रंगियां जांदियां ने, उह फिर आपणा जिहड़ा अनुभव है उह आपणे कोल नहीं रखदे, वंडदे ने, तकसीम करदे ने, उह संसार नूं दसदे ने उच्ची उच्ची, गुरु नाल जुड़न लई सद्दा मारदे ने, आवाजां देंदे ने। उसे तरह जिवें बाबे बकाले दी धरती ते भाई साहिब भाई मक्खण शाह जी ने उस उच्चे थां ते चढ़ के चबारे ते चढ़ के आवाज़ दित्ती सी, सुनो लोको मैं सतगुर लादा जा की महिमा अगम अगादा, सुनो लोको मैं सतगुर लादा जा की महिमा अगम अगादा। हुण जिन्हूं गुरु मिल गया वो संसार नूं दसदा है मेरा गुरु कितना आंदा है, मेरे गुरु दियां की खूबियां ने, मेरे गुरु दे केड़े गुण ने, मेरे गुरु दे की परोपकार ने, मेरे गुरु दे कितना दे ताकत है मेरे गुरदेव दे पास। वो फिर अपने आपे विच ते रस माणदा ही माणदा है, वो फिर संसार नूं अपने गुरु दे बारे ना उची उची कूक कूक के दसदा है। लोकां नूं भी कहिंदे भलिया जिस राह ते मैं चलिया तू भी चल, जिस राह ते मैनू तुरना नसीब होया आ तू भी इस राह ते चल के देख, तेरी जिंदगी दे अंदर भी रंग लग जाएगा, तेरे जीवन दे अंदर भी गुरु ज्ञान दी बख्शिश आ जाएगी। ये उन्हां दी अंदर जिन्हां दे टिक जांदा है ना गुरु जी दा तेज प्रताप, फिर अपने विच नहीं फिर होका देंदे ने, उच्ची संसार नूं दसदे ने। अज असी लोग क्यों नहीं गुरु दी गल कर पा रहे, अज एक माता पिता अपने बच्चे नूं गुरु बारे क्यों नहीं समझा पा रहा कि अज दे माँ बाप नूं खुद गुरु जी दे बारे विच कुछ पता नहीं है, वो गुरु दे प्रभाव हेठ नहीं हन, जिहड़ा आप ही गुरु दे प्रभाव हेठ नहीं है वो समाज नूं की दसेगा, परिवार नूं की दसेगा, वो आसे पासे किवें गल करेगा, भले ओ गल करेगा ना
ਜਿਹਨੇ ਪਾਇਆ ਹੈ ਉੱਥੇ ਛੁਪਦਾ ਨਹੀਂ ਹੈ, ਉਹ ਲੁਕਾਉਂਦਾ ਨਹੀਂ, ਉਹਦੇ ਅੰਦਰੋਂ ਪ੍ਰਗਟ ਹੋ ਜਾਂਦਾ ਹੈ। ਉੱਥੇ ਭਾਵੇਂ ਗੁੰਗੇ ਦੀ ਮਠਿਆਈ ਵਾਲਾ ਰਸ ਬਣ ਕੇ ਪ੍ਰਗਟ ਹੋ ਜਾਏ, ਭਾਵੇਂ ਉਹਦੀ ਜੀਵਨ ਦੀ ਕਿਰਿਆ ਵਿੱਚ ਰਾਹੀਂ ਪ੍ਰਗਟ ਹੋ ਜਾਏ, ਉਹ ਕਿਤੇ ਲੁਕਣਾ ਵੀ ਚਾਹੇ ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨੇ ਫਿਰ ਉਹਦੇ ਕੋਲ ਛੁਪਿਆ ਨਹੀਂ ਜਾਂਦਾ। ਲਾਲ ਜਿਹੜਾ ਹੁੰਦਾ ਉਹ ਸੱਤ ਗੋਦੜੀਆਂ ਵਿੱਚ ਵੀ ਆਪਾਂ ਲੁਕਾ ਕੇ ਰੱਖ ਦਈਏ ਤਾਂ ਵੀ ਉਹਦੀਆਂ ਰਿਸ਼ਮਾਂ ਜਿਹੜੀਆਂ ਬਾਹਰ ਆ ਜਾਂਦੀਆਂ। ਰਤਨ ਲੁਕਾਇਆ ਲੁਕੇ ਨਾਹੀਂ, ਜੇ ਕੋ ਰੱਖੇ ਲੁਕਾਏ, ਇਹ ਪਰਮਾਤਮਾ ਦੇ ਗਿਆਨ ਰੂਪੀ ਰਤਨ ਨੂੰ ਆਪਾਂ ਲੁਕਾ ਕੇ ਨਹੀਂ ਰੱਖ ਸਕਾਂਗੇ। ਜੇ ਸਾਨੂੰ ਮਿਲ ਜਾਏਗਾ, ਇਹ ਪ੍ਰਗਟ ਹੋਏਗਾ, ਇਹ ਸੰਸਾਰ ਦੇ ਸਾਹਮਣੇ ਉੱਗਾ ਹੋਏਗਾ, ਦੁਨੀਆ ਦੇ ਸਾਹਮਣੇ ਇਹਦਾ ਜਲਵਾ ਉਜਾਗਰ ਹੋਏਗਾ, ਫਿਰ ਉਹਦੇ ਮਸਤਕ ਤੋਂ ਉਹਦੇ ਕਰਮਾਂ ਤੋਂ ਸੰਸਾਰ ਨੂੰ ਪਤਾ ਲੱਗੇਗਾ ਇਹਦੇ ਕੁਝ ਕੁਲ ਹੈ, ਇਹਦੇ ਕੁਝ ਕੁਲ ਹੈ। ਦੁਨੀਆ ਨੂੰ ਪਤਾ ਲੱਗਦਾ, ਖਬਰ ਮਿਲਦੀ ਹੈ। ਇਸ ਭਾਈ ਸਾਹਿਬ ਭਾਈ ਵੀਰ ਸਿੰਘ ਦਾ ਬਚਨ ਕਦੀ ਧਿਆਨ ਵਿੱਚ ਰੱਖਣਾ, ਕਹਿੰਦੇ ਮੇਰੇ ਛੁਪੇ ਰਹਿਣ ਦੀ ਚਾਹ, ਮੇਰੇ ਛੁਪੇ ਰਹਿਣ ਦੀ ਚਾਹ, ਛੁਪੇ ਤੁਰ ਜਾਣ ਦੇ ਪੂਰੀ ਹੁੰਦੀ ਨਾ, ਮੈਂ ਤਰਲੇ ਲੈ ਰਿਹਾ। ਮੇਰੇ ਛੁਪੇ ਰਹਿਣ ਦੀ ਚਾਹ, ਛੁਪੇ ਤੁਰ ਜਾਣ ਦੀ ਪੂਰੀ ਹੁੰਦੀ ਨਾ, ਮੈਂ ਤਰਲੇ ਲੈ ਰਿਹਾ। ਕਹਿੰਦੇ ਮੈਂ ਛੁਪਣਾ ਚਾਹੁੰਦਾ, ਲੋਕ ਮੈਨੂੰ ਨਾ ਪਹਿਚਾਨਣ, ਪਰ ਇਹ ਛੁਪਿਆ ਨਹੀਂ ਜਾਂਦਾ, ਲੁਕਿਆ ਨਹੀਂ ਜਾਂਦਾ, ਇਹ ਪ੍ਰਗਟ ਹੋ ਜਾਂਦਾ, ਇਹ ਸੰਸਾਰ ਦੇ ਅੰਦਰ ਉੱਗਾ ਹੋ ਜਾਂਦਾ। ਐਵੇਂ ਨਹੀਂ ਭਾਈ ਸਾਹਿਬ ਨੇ ਲਿਖਿਆ ਭਗਤ ਭਗਤ ਜਗ ਵੱਜਿਆ ਚੌਂ ਯੁੱਗਾਂ ਦੇ ਵਿੱਚ ਚਮਰੇਟਾ, ਭਗਤ ਭਗਤ ਜਗ ਵੱਜਿਆ ਚੌਂ ਯੁੱਗਾਂ ਦੇ ਵਿੱਚ ਚਮਰੇਟਾ। ਉਹ ਭਗਤ ਰਵਿਦਾਸ ਜੀ ਜਿਨ੍ਹਾਂ ਦੀ ਕਿਰਤ ਸੀ ਚੰਮ ਦੀਆਂ ਜੁੱਤੀਆਂ ਬਣਾਉਣੀਆਂ, ਜਦੋਂ ਉਹਨਾਂ ਦੇ ਅੰਦਰ ਗੁਰੂ ਦਾ ਗਿਆਨ ਗਿਆ, ਪਰਮਾਤਮਾ ਦਾ ਨਾਮ ਗਿਆ, ਉਹਨਾਂ ਦੇ ਨਾਮ ਨੇ ਉਹਨੇ ਅੰਦਰ ਪ੍ਰਗਟ ਹੋਇਆ, ਉਹ ਸੰਸਾਰ ਦੇ ਅੰਦਰ ਭਾਈ ਗੁਰਦਾਸ ਜੀ ਕਹਿੰਦੇ ਭਗਤ ਭਗਤ ਕਰਕੇ ਜਾਣੇ ਗਏ, ਵੱਜੇ ਗਏ, ਪ੍ਰਸਿੱਧ ਹੋ ਗਏ, ਉਹਨਾਂ ਦੀ ਚਰਚਾ ਛਿੜ ਗਈ। ਅੱਜ ਵੀ ਧਿਆਨ ਦੇਣਾ, ਜੇ ਕੋਈ ਵਿਅਕਤੀ ਸੱਤ ਦੇ ਰਾਹ 'ਤੇ ਚੱਲੇਗਾ, ਜੇ ਕੋਈ ਵਿਅਕਤੀ ਗਿਆਨ ਦੇ ਮਾਰਗ 'ਤੇ ਚੱਲੇਗਾ, ਭਾਗਾਂ ਵਾਲਿਓ, ਉਹਦੀ ਸੰਸਾਰ ਉਹਦੇ ਆਲਾ ਦੁਆਲਾ ਉਹਦਾ ਆਂਢ ਗੁਆਂਢ ਉਹਨੂੰ ਜਾਣੇਗਾ, ਉਹਦੀ ਖੁਸ਼ਬੂ ਜਾਏਗੀ, ਉਹਦੇ ਗੁਣਾਂ ਦਾ ਜਿਹੜਾ ਨਾ ਪ੍ਰਭਾਵ ਬਾਹਰ ਜਾਏਗਾ, ਜਿਵੇਂ ਫੁੱਲ ਦੀ ਮਕਰੰਦ ਹੈ, ਇਸ ਤਰ੍ਹਾਂ ਸਿੱਖ ਦੀ ਜ਼ਿੰਦਗੀ ਅੰਦਰ ਗੁਣਾਂ ਦੀ ਸੁਗੰਧ ਹੈ। ਜਿਨ੍ਹਾਂ ਦੇ ਅੰਦਰ ਗੁਰੂ ਦੀ ਪ੍ਰਾਪਤੀ ਦਾ ਅਨੁਭਵ ਹੁੰਦਾ, ਉਹ ਫਿਰ ਕਿਤਨਾ ਦੀ ਜ਼ਿੰਦਗੀ ਜਿਉਂਦੇ ਨੇ, ਕਿਵੇਂ ਦੂਜਿਆਂ ਨੂੰ ਪ੍ਰੇਰਨਾ ਦਿੰਦੇ ਨੇ। ਮਾਲਕ ਗੁਰਦੇਵ ਪਿਤਾ ਜੀ ਕਹਿ ਰਹੇ ਨੇ ਗੁਰੂ ਗੁਰੂ ਜਪ ਮੀਤ ਹਮਾਰੇ। ਹੁਣ ਮਾਲਕ ਕੀ ਕਹਿੰਦੇ ਨੇ, ਹੇ ਮੇਰੇ ਮਿੱਤਰ, ਹੇ ਮੇਰੇ ਮਿੱਤਰ, ਮੈਂ ਤੈਨੂੰ ਸੁਨੇਹਾ ਦੇਣਾ ਚਾਹੁੰਦਾ, ਮੈਂ ਤੈਨੂੰ ਪ੍ਰੇਰਨਾ ਦੇਣੀ ਚਾਹੁੰਦਾ। ਕਿਹੜੀ ਪ੍ਰੇਰਨਾ? ਕਿ ਤੂੰ ਗੁਰੂ ਗੁਰੂ ਜਪਿਆ ਕਰ, ਤੂੰ ਗੁਰੂ ਗੁਰੂ ਜਪਿਆ ਕਰ। ਇਹ ਮਿੱਤਰ ਇੱਕ ਪੁੱਤਰ ਵਾਸਤੇ ਮਾਂ ਵੀ ਬਣ ਸਕਦੀ ਹੈ, ਇਹ ਮਿੱਤਰ ਇੱਕ ਮਾਂ ਵਾਸਤੇ ਪੁੱਤਰ ਵੀ ਬਣ ਸਕਦਾ ਹੈ। ਇਹ ਤਾਂ ਅਵਸਥਾ ਦੀ ਗੱਲ ਹੈ ਨਾ, ਜਿਹਦੇ ਕੋਲ ਗਿਆਨ ਆ ਗਿਆ ਉਹਨੇ ਦੂਜੇ ਦੀ ਜਗਿਆਸਾ ਨੂੰ ਜਗਾਉਣਾ ਹੈ, ਦੂਜੇ ਦੇ ਅੰਦਰ ਉਤਸ਼ਾਹ ਪੈਦਾ ਕਰਨਾ ਹੈ, ਦੂਜੇ ਅੰਦਰ ਜਜ਼ਬਾ ਪੈਦਾ ਕਰਨਾ ਹੈ, ਜੋ ਦੂਜੇ ਦੇ ਅੰਦਰ ਉਹਨੂੰ ਉਹ ਆਪਣੇ ਵਾਂਗ ਉਠਾਉਣ ਦਾ ਯਤਨ ਕਰਨਾ, ਕਿ ਜਿਹੜੀ ਚੀਜ਼ ਮੇਰੇ ਕੋਲ ਆ ਗਈ ਹੈ ਨਾ, ਉਹ ਮੇਰੇ ਮਿੱਤਰ ਦੇ ਕੋਲ ਵੀ ਹੋਵੇ, ਜਿਹੜੀ ਸੋਝੀ ਮੈਨੂੰ ਮਿਲ ਗਈ ਹੈ ਇਹ ਮੇਰੀ ਧੀਆਂ ਪੁੱਤਾਂ ਦੇ ਕੋਲ ਵੀ ਹੋਵੇ, ਜਿਹੜਾ ਗਿਆਨ ਮੈਨੂੰ ਮਿਲ ਗਿਆ ਹੈ ਇਹ ਮੇਰੇ ਸਮਾਜ ਦੇ ਕੋਲ ਵੀ ਹੋਵੇ। ਤੁਸੀਂ ਦੇਖਦੇ ਹੋ ਪਰਉਪਕਾਰੀ ਲੋਕ ਭਾਵੇਂ ਸੰਸਾਰ ਦੀ ਵਿਦਿਆ ਪੜ੍ਹ ਜਾਂਦੇ ਨੇ, ਤਾਂ ਆਪਣੇ ਆਲੇ ਦੁਆਲੇ ਦੇ ਵਿੱਚ ਉਹ ਸੰਸਾਰ ਵਿਦਿਆ ਵੰਡਣ ਲਈ ਤੁਰ ਪੈਂਦੇ ਨੇ, ਝੁੱਗੀਆਂ ਝੌਂਪੜੀਆਂ ਨੂੰ ਤੁਰ ਜਾਂਦੇ ਨੇ। ਮੈਨੂੰ ਤਾਂ ਕੁਝ ਆ ਗਿਆ, ਇਹ ਚਾਰ ਅੱਖਰ ਮੈਂ ਵੰਡਾਂ, ਆਪਾਂ ਨਹੀਂ ਵੰਡਦੇ ਇੱਕ ਵੱਖਰੀ ਜਿਹੀ ਗੱਲ ਹੈ, ਮੇਰੇ ਅੰਦਰ ਹਿੰਮਤ ਨਹੀਂ ਇੱਕ ਵੱਖਰੀ ਜਿਹੀ ਗੱਲ ਹੈ, ਪਰ ਜਿੰਨਾ 'ਚ ਹਿੰਮਤ ਹੈ ਅੱਜ ਵੀ ਕਦੀ ਜਾ ਕੇ ਦੇਖੋ ਉਹਨਾਂ ਦੇ ਕੋਲ ਝੁੱਗੀਆਂ 'ਚ ਜਾ ਜਾ ਕੇ ਪਰਉਪਕਾਰ ਦਾ ਕੰਮ ਕਰਦੇ ਨੇ, ਕੋਈ ਅਸਾਹ ਪੜ੍ਹਾ ਰਹੇ,
कोई विज्ञान पढ़ा रहे, कुछ होर पढ़ा रहे, वह जाके काम कर रहे, नहीं मैनू सोझी जी मैंने वंडनी है, ज्ञान तकसीम करने अगे जाके वंडने। हुण मालक गुरदेव पिता कहिंदे ने ऐ मेरे मित्र तू की कर, गुरु गुरु जप मीत हमारे, मेरे मित्र तू गुरु गुरु जप, ये तेरा सुभाव बन जाए गुरु गुरु जप। ये पहला उन्होंने अपने मन नू गजाया, उन्हें मन नू लाया गुरु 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 कर मन मोर, मेरे मन तो गुरु गुरु कर, गुरु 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 कर मन मोर, गुरु बिना मैं ना ही होर, गुर की टेक रहो दिन रात। अपने मन नू पहला लाया, उन्हें पहला मन नू प्रबोधिया, जो मन प्रबोधिया गया फिर उन्होंने जग प्रबोधिया। जिन्हें मन प्रबोधिया वो जग प्रबोध ने प्रभाव पैंदे। बाणी की कहती है प्रथम मन प्रबोधे अपना पाशे अवर रिझावे। मालक गुरदेव पिता जी ने एक ज्ञान की गल साड़ी झोली च पा दी, सानू बख्शिश कर दिती, साढ़े वर्गे जुगांतर मनुख आउंदे रहणगे, ये मेरे गुरु का ज्ञान उन्हां दी भी अगवाई करता रहेगा। लैणगे कौन? जिहड़े भागशील होणगे, जिन्हां दे उत्तम भाग होणगे, जिहड़े गुरु जी दे कोल आके बह जाणगे, जिहड़े गुरु कोल ज्ञान लैण दी जग्यासा अंदर रखणगे। ते साडे मालक गुरदेव पिता जी कह की कहिंदे ने ऐ जदों तू गुरु गुरु जपेगा ना, ऐ भागां वालिया संग ना, जिदन तेरे ते बख्शिश हो गई, गुरु गुरु जपना तेरा सुभाव बन गया, ये पता तेनू की देवेगा, ये गुरु दे जपन नाल की मिलदा। हुण ये जिन्हां ने पाया वो सानू दसदे ने, जिन्हां ने पाया वो साडे ज्ञान विच लै के आउंदे ने, ते गुरदेव पिता जी बख्शिश कर रहे ने। मुख उजल होवै दरबारे, हुण कहिंदे ने फिर की होएगा, तेरा जिहड़ा मुख है उजल होएगा किथे? दरबारे। हुण रब दा दरबार किड्डा वड्डा है, रब कोई सतवें आकाश ते जां सतवें पताल विच नहीं है, परमात्मा दा दरबार जिन्ने खंड ने जिन्ने ब्रह्मांड ने भावें उह लोक है भावें उपरलोक है, सारा कुछ मेरे रब दा दरबार है। मेरा जिहड़ा रब है, मैनूं जीवन देण वाला जिहड़ा है, संसार दी साजना करन वाले प्रभु जी जिहड़े ने, उन्हां दा तेज प्रताप तां भागां वाले किन्ना वड्डा है। हुण मालक गुरदेव पिता कहिंदे भलिया जिदण तेरे अंदर गुरु गुरु जपण दा सुभाव बन जाएगा ना, तू गुरु गुरु जपना शुरू कर देवेंगा, भाव तू सुरत करके ज्ञान दे रस्ते ते तुर के जीवन बतीत करना शुरू करेगा, फिर की होएगा? फिर तेरी जिंदगी दे अंदर फिर तेरा जिहड़ा मुख है ना इन्ना उजला हो जाएगा, रब दे दरबार विच प्रभु जी दरबार विच, फिर तेरी जिंदगी अंदर परमात्मा की किन्नी कृपा हो जाएगी, किवें तेरे ते रहमतां दा मीह पै जाएगा, किवें तेरे ते उत्ते बख्शियां होणगियां। मालक गुरदेव पिता साडा हौसला सानू दे रहे ने, हिम्मत पैदा कर रहे ने, आपां निराश नहीं कर, धर्म की दुनिया विच आपां बहुत छेती निराश हो जांदे, आपां छेती बल नहीं धारण कर, पहला ही तुरदे नहीं हैं, जे तुरदे हाँ तो थोड़ा जिहा चार दिन चलण तो बाद मैनू मिलदा नहीं है, तां वी मैं दिल छड के बह जाने, इन्ने दिन हो गए बाणी पढ़ने अजे मिलिया तो मैनू कुछ भी नहीं, आपां छेती हौसला ढेरी ढाक के पै जाते नहीं। ये तो भाई साहब जी कहिंदे ने, भाई साहब भाई वीर सिंह जी, लगा है तो लगा रहो, लगा है तो लगा रहो, जे इस पासे तुरिया है ना अक्की ना थकी ना, ये तो बावरेपन का मार्ग है, तुरिया जाने ये तुरन का मार्ग है, ये काल का मार्ग है, ये मशक्कत का मार्ग है, एवें नहीं जपजी सबदी पुत्र। बाणी च गुरदेव पिता ने बचन बख्शिश किया, जिन्नी नाम त्याए आ गए मशक्कत काल, जिन्नी जिन्ना ने
ਘਾਲਣਾ ਕਾਲੇ ਆ ਘਾਲਣਾ ਹੀ ਤਾਂ ਕਾਲੀ ਜਾ ਰਹੀ ਹੈ ਨਾ ਇਹ ਸੰਗਤ ਤਾਂ ਘਾਲਣਾ ਘਾਲਣ ਦਾ ਮੁਕਾਮ ਹੈ ਇੱਥੇ ਤਾਂ ਬਹਿ ਕੇ ਆਪਾਂ ਘਾਲਣਾ ਘਾਲ ਰਹੇ ਹਾਂ ਇਹ ਜਿੰਨੀ ਜਿੰਨੀ ਆਪਾਂ ਘਾਲ ਲਵਾਂਗੇ ਉਨੀ ਥੋੜ੍ਹੀ ਹੈ ਆਪਾਂ ਪ੍ਰਕਰਨ ਦੇ ਅਧੀਨ ਹੀ ਚੱਲੀਏ ਮਾਲੋ ਗੁਰਦੇਵ ਪਿਤਾ ਕਹਿੰਦੇ ਨੇ ਰੱਖ ਲਿਆ ਪੂਰੇ ਗੁਰ ਪੂਰੇ ਆਪ ਪੂਰੇ ਗੁਰੂ ਨੇ ਆਪ ਬਖਸ਼ਿਸ਼ ਕਰਕੇ ਆਪਣੇ ਕਲਾਵੇ 'ਚ ਲੈ ਲਿਆ ਪ੍ਰਵਾਨ ਕਰ ਲਿਆ ਆ ਤੂੰ ਮੇਰੀ ਗਲਵੱਕੜੀ ਵਿੱਚ ਆ ਜਾ ਆ ਤੂੰ ਮੇਰੇ ਛਾਤੀ ਨਾਲ ਲੱਗ ਜਾ ਦੇਖਿਆ ਨਾ ਉਹ ਘਟਨਾ ਘਟੀ ਸਮਝਾਦ ਹੈ ਖਡੂਰ ਦੀ ਧਰਤੀ 'ਤੇ ਸ਼੍ਰੀ ਅਮਰਦਾਸ ਜੀ ਪਾਣੀ ਦੇ ਗਾਗਰ ਲੈ ਕੇ ਆਉਂਦਿਆਂ ਜਲਾਏ ਦੀ ਖੱਡੀ ਵਿੱਚ ਡਿੱਗ ਪਏ ਖੜਾਕ ਹੋਇਆ ਜਲਾਹੀ ਅਤੇ ਜਲਾਹਾ ਜਾਗ ਪਏ ਜਲਾਹੇ ਨੇ ਖੜਾਕ ਸੁਣ ਕੇ ਕਿਹਾ ਖੜਕਾ ਪਤਾ ਨਹੀਂ ਕਿਹਦਾ ਆਏ ਅਤੇ ਉਹਦੀ ਘਰਵਾਲੀ ਜਿਹੜੀ ਹੈ ਉਹ ਜਾਣਦੀ ਹੈ ਉਹਨੂੰ ਪਤਾ ਹੈ ਧੰਨ ਗੁਰੂ ਅੰਗਦ ਸਾਹਿਬ ਦੇ ਦਰ ਦਾ ਸੇਵਕ ਧੰਨ ਗੁਰੂ ਅੰਗਦ ਸਾਹਿਬ ਦੇ ਦਰ ਦਾ ਮਤਵਾਲਾ ਜਿਹਦੀ ਉਮਰ 60 ਤੋਂ ਤਾਂ ਜਾ ਚੁੱਕੀ ਹੈ ਉਹ ਉਮਰ ਕਰਕੇ ਬਜ਼ੁਰਗੀ ਦੇ ਸਫ਼ਰ ਵਿੱਚ ਹੈ ਉਹ ਆਪਣੇ ਮੁਰਸ਼ਿਦ ਦਾ ਸੇਵਾ ਵਿੱਚ ਤਤਪਰ ਰਹਿੰਦਾ ਹੈ ਬਸ ਉਹ ਤੋਂ ਬਗੈਰ ਕੋਈ ਨਹੀਂ ਹੋ ਸਕਦਾ ਪਰ ਦੁਨੀਆ ਦੇ ਬੰਦੇ ਧਾਰਮਿਕ ਸੇਵਾ ਕਰਨ ਵਾਲਿਆਂ ਨੂੰ ਪ੍ਰਮਾਣ ਬੜਾ ਘੱਟ ਕਰਦੇ ਨੇ ਅਸੀਂ ਧਰਮ ਕਰਮ ਕਰਨ ਵਾਲਿਆਂ ਦਾ ਬਹੁਤੀ ਵਾਰੀ ਮਜ਼ਾਕ ਉਡਾਉਂਦੇ ਹਾਂ ਜਾਂ ਹਲਕੇ ਜਿਹੇ ਸ਼ਬਦ ਬੋਲਦੇ ਹਾਂ ਜਿਹੜੇ ਸ਼ਬਦਾਂ ਵਿੱਚ ਸਤਿਕਾਰ ਅਤੇ ਸਨਮਾਨ ਨਹੀਂ ਹੁੰਦਾ ਅੱਜ ਵੀ ਕੋਈ ਬਾਣੀ ਪੜ੍ਹਦਾ ਹੈ ਤਾਂ ਮੇਰੇ ਵਰਗਾ ਬੰਦਾ ਕਹਿੰਦਾ ਤਾਂ ਵਿਹਲਾ ਹੈ ਅੱਜ ਵੀ ਤੁਸੀਂ 4 ਦਿਨ ਗੁਰਦੁਆਰੇ ਵੱਧ ਆਉਣਾ ਸ਼ੁਰੂ ਕਰਦੇ ਹੋ ਨਾ ਤੁਹਾਨੂੰ ਮਹੱਲੇ ਵਾਲੇ ਕਹਿਣਗੇ ਕੀ ਹੋ ਗਿਆ ਜੀ ਰੋਜ਼ ਹੀ ਗੁਰਦੁਆਰੇ ਬੈਠੇ ਹੁੰਦੇ ਉਹਨਾਂ ਨੂੰ ਕੀ ਹੋ ਗਿਆ ਦੇ ਅਰਥ ਕਦੇ ਵੀ ਨਹੀਂ ਸਮਝ ਆਉਣੇ ਅਤੇ ਗੁਰਦੁਆਰੇ ਬੈਠੇਗਾ ਉਹੀ ਜਦ ਕੁਝ ਹੋ ਜਾਏਗਾ ਗੁਰੂ ਕਰੇ ਸਾਨੂੰ ਕੁਝ ਹੋ ਜਾਏ ਅਸੀਂ ਗੁਰਦੁਆਰੇ ਬਹਿਣ ਜੋਗੇ ਹੋ ਜਾਈਏ ਸਾਡਾ ਇੱਥੇ ਬਹਿਣ ਨੂੰ ਜੀ ਕਰੇ ਵਾਰ ਵਾਰ ਆਉਣ ਨੂੰ ਜੀ ਕਰੇ ਉੱਠ ਕੇ ਜਾਣ ਨੂੰ ਜੀ ਨਾ ਕਰੇ ਇੱਥੇ ਜਿੰਨਾ ਸਮਾਂ ਵੱਧ ਲੱਗ ਜਾਏ ਉਨਾ ਹੀ ਸਾਨੂੰ ਥੋੜ੍ਹਾ ਜਾਪੇ ਅਤੇ ਜਿਹੜੀ ਜਲਾਈ ਹੈ ਜਲਾਏ ਦੇ ਘਰੋਂ ਬੀਬੇ ਉਹ ਦੁਨਿਆਵੀ ਬਿਰਤੀ ਦੀ ਮਾਲਕ ਹੈ ਅਤੇ ਦੁਨਿਆਵੀ ਬਿਰਤੀ ਵਾਲੇ ਨੇ ਦੁਨਿਆਵੀ ਆਪਣੇ ਅੰਦਾਜ਼ ਵਿੱਚ ਕਹਿ ਦਿੱਤਾ ਹੋਏਗਾ ਅਮਰੂਦ ਨੇ ਥਾਵਾਂ ਉਹਨਾਂ ਲਈ ਜਿਹੜਾ ਇਹ ਗੁਰਦੁਆਰੇ ਵਿੱਚ ਆ ਜਾਏ ਇਹ ਥਾਂ ਵਾਲਾ ਨਹੀਂ ਖਿਮਾ ਕਰਨਾ ਅੱਜ ਵੀ ਜਿਹੜਾ ਗੁਰਦੁਆਰੇ ਵਿੱਚ ਆ ਜਾਏ ਇਹਦਾ ਟਿਕਾਣਾ ਨਹੀਂ ਨਾ ਹੋਣਾ ਇਹਨੂੰ ਘਰ ਕੋਈ ਸਾਂਭਦਾ ਨਹੀਂ ਹੋਣਾ ਤੁਸੀਂ ਅੱਜ ਵੀ ਦੇਖਣਾ ਧਿਆਨ ਮਾਰ ਕੇ ਦੇਖਣਾ ਇਹ ਬੇਸਮਝੀ ਮੁੱਖੀ ਨਹੀਂ ਹੈ ਇਹ ਨਹੀਂ ਕੋਈ ਨਹੀਂ ਜਾਣਦੀ ਕਿ ਕੌਣ ਹੈ ਇਹ ਕੀ ਕਰਦਾ ਹੈ ਕਿਹੜਾ ਕਰਮ ਕਰਦਾ ਜਾਣਦੀ ਹੈ ਪਰ ਦੁਨੀਆਦਾਰਾਂ ਨੇ ਕਦੀ ਵੀ ਧਰਮ ਦੇ ਰਾਹ 'ਤੇ ਤੁਰਨ ਵਾਲੇ ਨੇਕ ਪੁਰਸ਼ਾਂ ਨੂੰ ਪ੍ਰਵਾਨ ਨਹੀਂ ਕੀਤਾ ਉਹਨਾਂ ਬਾਰੇ ਇਹ ਸ਼ਬਦ ਵਰਤੇ ਨੇ ਅੱਜ ਵੀ ਵਰਤੇ ਜਾ ਰਹੇ ਅੱਜ ਵੀ ਵਰਤੇ ਜਾ ਰਹੇ ਨੇ ਕਿ ਗੁਰਦੁਆਰੇ ਹੀ ਚੜ ਗਏ ਇਹਦਾ ਕੋਈ ਘਰ ਨਹੀਂ ਪੁੱਛਦਾ ਹੋਣਾ ਇਹਦੇ ਧੀਆਂ ਪੁੱਤ ਨੇ ਇਹਦੀ ਖਾਤਰ ਕਰਦੇ ਹੋਣੇ ਅੱਜ ਵੀ ਤੁਸੀਂ ਆਪ ਅਨੁਭਵ ਕਰਕੇ ਦੇਖ ਲਈਏ ਸਾਡੇ ਬਾਰੇ ਦੰਦ ਕਥਾ ਸ਼ੁਰੂ ਹੋ ਜਾਏਗੀ ਇਸ ਕਰਕੇ ਹੁਣ ਮਾਲਕ ਗੁਰਦੇਵ ਪਿਤਾ ਸਾਨੂੰ ਗਿਆਨ ਦਿੰਦੇ ਨੇ ਸਾਨੂੰ ਸੋਝੀ ਦਿੰਦੇ ਨੇ ਕਿ ਭਾਗਾਂ ਵਾਲਿਓ ਕਿ ਆਪਾਂ ਜਦੋਂ ਇਸ ਰਾਹ 'ਤੇ ਤੁਰਾਂਗੇ ਸਾਨੂੰ ਕੀ ਮਿਲੇਗਾ ਅਤੇ ਜਿਹੜਾ ਇਸ ਰਾਹ 'ਤੇ ਨਹੀਂ ਤੁਰਦਾ ਉਹਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੈ ਮਾਲਕ ਗੁਰਦੇਵ ਪਿਤਾ ਜੀ ਉਹਦਾ ਵੀ ਗਿਆਨ ਕਰਵਾ ਰਹੇ ਨੇ ਮਨ ਮੁਖ ਕਾ ਲਾਗੋ ਸੰਤਾਪ ਮਾਲਕ ਗੁਰਦੇਵ ਪਿਤਾ ਭਲਿਆ ਜੇ ਗੁਰੂ ਗੁਰੂ ਜਪਣ ਵਾਲੇ ਮਾਰਗ 'ਤੇ ਨਾ ਚੱਲ ਸਕਿਆ ਜੇ ਤੂੰ ਗੁਰੂ ਦੇ ਗਿਆਨ ਨੂੰ ਕਮਾ ਕੇ ਗੁਰ ਸ਼ਬਦ ਵਿਚਾਰ ਦੀ ਸੇਵਾ ਕਰਕੇ ਤੂੰ ਆਪਣੇ ਗੁਰੂ ਨੂੰ ਪ੍ਰਵਾਨ ਨਾ ਹੋ ਸਕਿਆ ਤੂੰ ਮਨ ਦੇ ਮਗਰ ਹੀ ਚੱਲਦਾ ਰਿਹਾ ਅਤੇ ਮਨ ਦੇ ਮਗਰ ਚੱਲਣ ਵਾਲਾ ਜਿਹੜਾ ਵਿਅਕਤੀ ਹੈ ਉਹਦੇ ਪੱਲੇ ਪਤਾ ਕੀ ਪੈਂਦਾ ਜਿਹੜਾ ਮਨ ਦੇ ਮਗਰ ਚੱਲਦੇ ਜਿਹੜਾ ਮਨ ਦੇ ਮਗਰ ਚੱਲਦੇ ਹੁਣ ਪੁੱਛ ਕੇ ਦੇਖੀਏ ਅਸੀਂ ਕਿਹਦੇ ਮਗਰ ਚੱਲਦੇ ਆਪਣੇ ਆਪ ਨੂੰ ਪੁੱਛੀਏ ਮਨ ਦੇ ਮਗਰ ਚੱਲ ਰਹੇ ਕਿ ਗੁਰੂ ਦੇ ਗਿਆਨ ਦੇ ਮਗਰ ਚੱਲ ਰਹੇ ਦੁਨੀਆ ਦੇ ਮਨੁੱਖ ਜਿਹੜੇ ਆ ਨਾ ਅਸੀਂ ਮਨ ਦੇ ਮਗਰ ਚੱਲਦੇ ਅਸੀਂ ਮਨ ਦੇ ਮਗਰ ਮਗਰ ਚੱਲ ਕੇ ਜ਼ਿੰਦਗੀ ਤਬਾਹ ਕਰ ਲੈਂਦੇ ਕਿਉਂਕਿ ਮਨ
ਇਹ ਮਨ ਮੂਰਖ ਲੋਭੀ ਆ, ਲੋਭੇ ਲੱਗਾ ਲੁਭਾਣ, ਸਭਨ ਪੀਜੇ ਸਾਖਤਾ ਬਿਰਥਾ ਆਵਣ ਜਾਣ। ਹੁਣ ਮਨ ਦੇ ਮਗਰ ਸਾਡਾ ਮਨ ਕੀ ਹੈ? ਇਹ ਮੂਰਖ ਹੈ। ਮੇਰਾ ਮਨ ਕੀ ਹੈ? ਅਗਿਆਨੀ ਹੈ। ਮੇਰਾ ਮਨ ਕੀ ਹੈ? ਇਹ ਕਿੱਧਰ ਜਾਂਦਾ? ਗਿਆਨ ਵਾਲੇ ਪਾਸੇ ਕਿ ਅਗਿਆਨ ਵਾਲੇ ਪਾਸੇ? ਅਸੀਂ ਆਪਣੇ ਆਪਣੇ ਮਨ ਦੀ ਗੱਲ ਕਰੀ ਭਾਗਾਂ ਵਾਲਿਓ। ਇਹ ਪੁਰਾਣੇ ਸਾਡੇ ਬਜ਼ੁਰਗਾਂ 'ਚ ਇੱਕ ਹਿੰਮਤ ਹੋਇਆ ਕਰਦੀ ਸੀ, ਉਹ ਆਪਣੇ ਧੀਆਂ ਪੁੱਤਾਂ ਦੀ ਸਹੁੰ ਨਹੀਂ ਸੀ ਚੁੱਕਦੇ, ਪਰ ਆਪਣੀ ਸਹੁੰ ਚੁੱਕ ਲੈਂਦੇ ਸਨ। ਉਹਨਾਂ ਇੰਨਾ ਉਹਨਾਂ ਮਨ ਉੱਤੇ ਕਾਬੂ ਕੀਤਾ ਸੀ ਆਪਣੇ ਆਪੇ ਉੱਤੇ। ਉਹ ਇਹ ਕਹਿੰਦੇ ਆ ਕਹਿੰਦੇ ਸਨ ਕਿ ਕਹਿੰਦੇ ਨਾ ਪੁੱਤ ਦੀ ਨਾ ਧੀ ਦੀ ਸਹੁੰ ਦਈਏ ਜੀ ਦੀ, ਅੱਜ ਨਾ ਪੁੱਤ ਦੀ ਨਾ ਧੀ ਦੀ ਨਾ ਆਪਣੇ ਜੀ ਦੀ, ਅੱਜ ਜੀ ਦੀ ਸਹੁੰ ਵੀ ਨਹੀਂ ਦਿੱਤੀ ਜਾ ਸਕਦੀ। ਇਸ ਵਾਸਤੇ ਕਦੀ ਸਾਡੇ ਬਜ਼ੁਰਗ ਸੰਸਾਰਕ ਤੌਰ 'ਤੇ ਭਾਵੇਂ ਗਿਆਨ ਉਹਨਾਂ ਕੋਲ ਨਹੀਂ ਸੀ ਹੁੰਦਾ, ਫਿਰ ਵੀ ਇੰਨੀ ਉਹਨਾਂ ਦੀ ਅਵਸਥਾ ਬਣੀ ਹੁੰਦੀ ਸੀ। ਕਰੀ